हाँ जी, अज की वीडियो के विच मैं तुहानू भाजी हुणां नूं मिलाऊंगा, गुरप्रीत भाजी हुणां नाल। ते भाजी जिद्दां इत्थे 9 महीने वाले पेपरां ते आए सीगे, ते इन्हां नूं तकरीबन 3 या 3.5 साल होए इत्थे इटली विच आया नूं। ते 3 साढ़े 3 सालां दे विच इह जिहड़े इटली विच आ के पक्के हो गए हैगे, ते इन्हां दे मम्मा वी इत्थे आ गए ने, इन्हां दे माता जी। ते उस तों बाद जिहड़ा इन्हां लाइसेंस वी कर लिया हैगा, ते अपने परिवार नूं मंगाउण वास्ते जिहड़े इन्हां ने इंडिया पेपर वी घल दित्ते हैगे। इह वीडियो दे विच जिहड़ा मैं भाई दी इक वीडियो दा छोटा जिहा क्लिप हैगा, जिहड़ा भाजी ने अपना जो डेयरी फार्म दे विच स्ट्रगल वाले अपने जिहड़े दिन कह सकदे आ, उहनां दे विच जिहड़ी हैगी इक वीडियो बणाई हैगी अपने काम करदिआं दी डेयरी फार्म दे विच। ते उह जिहड़ी वीडियो मैं तुहानूं दिखा लूंगा, इक छोटा जिहा क्लिप हैगा, ते उस वीडियो नूं तुसीं जरूर वेखिओ। ते भाजी ने जिद्दां बड़ी वधिया वीडियो बणाई हैगी वी जिद्दां गाइयां दा दुद्ध इत्थे इटली विच किद्दां चोया जांदा हैगा, ते जरूर वो वाली वीडियो नूं साडी नूं देखिओ तुसीं। ते चलो हुण वीडियो नूं शुरू करदे हां। इहनां दे नाल भाजी नाल मैं गल करांगे वी इहनां नूं किहड़ी किहड़ी जिहड़ी प्रॉब्लम हैगी उहदा इटली विच आ के सामना करना पिया हैगा। ते तुहानूं वीडियो दे विच असीं इह वी दस्सांगे वी इटली विच जिहड़ा हैगा तुसीं 9 महीने दे पेपरां दे उपर आ के जिहड़ा हैगा पक्के किद्दां हो सकदे होगे। ते सारिआं तों पहिलां तुहानूं सति श्री अकाल जी। ते जे तुसीं साडा जिहड़ा चैनल सबसक्राइब नहीं कीता ते चैनल नूं सबसक्राइब कर दिओ, नाल दे नाल जिहड़ा बैल आइकन है उहनूं तुसीं क्लिक कर दिओ। ते आओ भाजी हुण मैं गल करदे हां जी। सारे वीरां भैणां नूं प्यार भरी सति श्री अकाल जी। मैनूं तकरीबन 3.5 साल हो गए जी इटली च आए नूं, ते 2018 विच आया सीगा जी मैं। ते चलो इंडिया च तां असीं एवें घूमदे फिरदे रहे, एडा कम नहीं कीते असीं इत्थे आ के। हाँ, शुरू शुरू च तां काफ़ी मेहनत करनी पई, स्ट्रगल करना पिया। जिवें मैं आंदा ही थोड़े दिन बाद स्ताले विच कम लग गया, मतलब डेयरी फार्म कह सकते आपां, इत्थे स्ताला कह दिंदे आ जी। ते उत्थे उठना जी, सवेरे 4 बजे उठ के जाना जी, रात नूं वी काफ़ी लेट 10-10 बजे तक आना जी। काफ़ी ज़्यादा कम सीगा जी, मेहनत करनी पई है। जां फिर दिहाड़ी वगैरह लांदे जी, आपां अंगूरां दा कम करदे जी, खेती दा अंगूरां दा काफ़ी कम है जी इत्थे। इह जी हाँ, चलो मैं स्ताले च करदा रहा, काफ़ी स्ट्रगल करना पिया जी। उस तों बाद पेपर मेरे जिहड़े है जी चेंज हो गए ने, 9 महीने वाले पक्की सीओर नूं मिल गई सी, मैनूं कन्वर्ट हो गया जी। ते फिर मैं हुण मतलब सारा ठीक है जी, सिस्टम फैक्ट्री च कम कर रहा जी हुण मैं। ते घर भी लै लिया होया जी, मेरे मदर मेरे नाल रह रहे ने, ते मेरी वाइफ ते मेरे बेटा इंडिया है, उहनां दे भी पेपर भेजे हुए है जी मैं। बाकी लाइसेंस है, लाइसेंस बहुत ज़्यादा जरूरी है इत्थे। चलो थोड़ी मेहनत करनी पई है, वह भी मैं लै लिया होया जी, मिल गया लाइसेंस भी मैनू, बड़ी परमात्मा की कृपा है। बाकी ठीक है जी, कुछ थोड़ा लक है जी, ते बाकी कुछ थोड़े ते डिपेंड करता है भी मेहनत। मेहनत तो करनी ही पैंदी है, शुरू शुरू चाके स्ट्रगल करना पिया काफ़ी। वैसे हुण सब कुछ ठीक है जी, नॉर्मल चल रहा है, वधिया जी, परिवार घर सब कुछ हर एक सहूलत हैगी है जी। कुछ मेरे रिश्तेदार, मेरे भैण, मेरे दीदी जीजा जी उन्हीं इत्थे सीगे, उन्हां दा मैनूं बड़ा साथ मिलिया जी, ते उन्हां दी बदौलत मैं जरा जल्दी कह लो भी सैट हो गया जी, कामयाब हो गया। ते बाकी चलो अपना अपना जी, मेहनत नाल है जी सारा कुछ इस टाइम, चलो सब कुछ ठीक ठाक है जी। हाँ, सत श्री अकाल। ते काम किदा करदे हो जिद्दां तुहानूं किन्ना स्ट्रगल करना पैंदा काम ते आ के? काम तो है या जी, हुण इंडिया जिवें आपां बिलकुल नहीं जी काम कीता, एवें ही तोरा फेरियां जी, तुहानूं पता ही है इंडिया किहड़ा करदे आ जी आपां। हुण इत्थे उठना जी 4 बजे उठ के, जिवें कह दिंदे आ वी अलार्म नहीं जगांदे आ जी, बंदे नूं जिम्मेवारियां उठा दिंदियां जी, जगा दिंदियां जी। मैं सवेरे उठ के 4 बजे तों 10-11 बजे तक, फिर 2 घंटे घरे आ जाना जी, मुड़ के फिर शामां नूं जी 3-4 बजे तों लै के 10-11 बजे तक रात नूं फिर आना जी। ते काफ़ी लंबा टाइम लंघ जांदा जी काम ते, काफ़ी शुरू शुरू च तां काफ़ी ज़्यादा स्ट्रगल करना पिया जी। फिलहाल हुण चलो ठीक है, फैक्ट्री च काम करदे आ, सवेरे उठना हुण भी चलो काम तां काम ही है, काफ़ी करना पैंदा फैक्ट्री च, इह वी नहीं हैगा, पर चलो पहला नालों फिर भी थोड़े सौखे हो गए जी। पहला पहला जदों आते हैं फिर तुहानूं पता ही, ज़्यादा मेहनत करनी पैंदी है जी। हाँ जी, तो हुण तुहानूं असीं दस्सांगे जिद्दां कि इटली विच जिहड़ा हैगा पक्के किद्दां होईदा है 9 महीने वाले पेपरां दे उपर आ के। ते भाजी हुण दे जिद्दां होर वी जिहड़े रिलेटिवस आ, रिश्तेदार असीं कह सकदे हां कि उह पेपरां ते आए 9 महीने वाले दे उपर, ते उह सारे दे सारे जिन्ने वीर सीगे सारे पक्के होए हैगे इत्थे। कोई भी इहो जिहा इहनां दा रिश्तेदार नहीं हैगा जिहड़ा 9 महीने वाले पेपरां दे उपर आ के जिहड़ा हैगा कच्चा होवे। ਤੇ ਸਾਰੇ ਸਾਰੇ ਜਿਹੜੇ ਹੈਗੇ ਪੱਕੇ ਹੋਏ ਹੈਗੇ, ਤੇ ਕਾਨੂੰਨੀ ਤੌਰ ਦੇ ਉੱਪਰ ਜਿਹੜੇ ਪੱਕੇ ਹੋਏ ਹੈਗੇ, ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਹੁਣ ਦੱਸਦੇ ਹਾਂ ਕਿ ਜੀ ਕਿੱਦਾਂ ਪੱਕੇ ਹੋਇਆ ਜਾਂਦਾ ਵਾ ਇਟਲੀ ਵਿੱਚ। ਮੈਂ ਭਾਜੀ ਉਹਨਾਂ ਨਾਲ ਗੱਲ ਕਰਦਾ ਸੀਗਾ, ਅਤੇ ਇਹਨਾਂ ਮੈਨੂੰ ਜਿਹੜਾ ਸਾਰਾ ਸਮਝਾਇਆ ਹੈਗਾ। ਅਤੇ ਇਟਲੀ ਵਿੱਚ ਪੱਕੇ ਹੋਣ ਵਾਸਤੇ ਜੀ ਸਾਰਾ ਤੋਂ ਪਹਿਲੀ ਚੀਜ਼ ਹੈਗੀ, ਜਿਹੜੀ ਜਿਸ ਮਾਲਕ ਨੇ ਤੁਹਾਨੂੰ ਬੁਲਾਇਆ ਹੈਗਾ, ਜਾਂ ਤਾਂ ਉਹ ਮਾਲਕ ਜਿਹੜਾ ਹੈਗਾ ਤੁਹਾਨੂੰ ਪੱਕਾ ਕਰਵਾ ਦੇਵੇ, ਅਤੇ ਤੁਹਾਨੂੰ ਕੰਮ ਦਾ ਜਿਹੜਾ ਕੰਟਰੈਕਟ ਦੇ ਦੇਵੇ, ਜਿੱਦਾਂ ਮੈਂ ਆਪਣੀ ਪਹਿਲੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀਗਾ।
ਵੀ ਮੈਨੂੰ ਘੱਟ ਤੋਂ ਘੱਟ ਜਿਹੜਾ ਹੈ 3 ਮਹੀਨੇ ਦਾ ਮੇਰਾ ਕੰਟਰੈਕਟ ਹੋਣਾ ਚਾਹੀਦਾ ਹੈ। ਉਹ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਹੈਗਾ ਵੀ ਜਦੋਂ ਤੁਸੀਂ ਅਗਲੇ ਮਾਲਕ ਦੇ ਕੋਲ ਪੇਪਰ ਨਿਊ ਕਰਾਉਣੇ ਹੈਗੇ ਆਪਣੇ ਜਾ ਕੇ, ਤੇ ਉਸ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ 3 ਮਹੀਨੇ ਦਾ ਕੰਟਰੈਕਟ ਜਿਹੜਾ ਹੈਗਾ ਉਹ ਚਾਹੀਦਾ। ਉਹ ਇਸ ਕਰਕੇ ਚਾਹੀਦਾ ਹੈ ਵੀ ਤੁਹਾਡਾ 3 ਮਹੀਨੇ ਦਾ ਜਿਹੜਾ ਟੈਕਸ ਹੈਗਾ ਉਹ ਮਾਲਕ ਦਾ ਭਰਿਆ ਹੋਣਾ ਚਾਹੀਦਾ ਹੈ। ਹਰ ਮਹੀਨੇ ਦੇ ਵਿੱਚ ਘੱਟੋ ਘੱਟ ਨਹੀਂ ਤੇ ਤੁਹਾਨੂੰ 13 ਦਿਨ ਦਾ ਜਿਹੜਾ ਕੰਮ ਹੈਗਾ ਉਹ ਤੁਸੀਂ ਕੀਤਾ ਹੋਣਾ ਚਾਹੀਦਾ ਹੈ, ਤੇ ਉਹਦਾ ਟੈਕਸ ਜਿਹੜਾ ਹੈ ਗੌਰਮੈਂਟ ਨੂੰ ਜਾਣਾ ਹੋਣਾ ਚਾਹੀਦਾ ਹੈ। 13 ਤੋਂ ਵੱਧ ਹੋ ਜਾਣ, 14-15-16 ਦਿਨ ਹੋ ਜਾਣ ਤੇ ਸੋਨੇ ਦੇ ਸੁਹਾਗਾ ਆ। 3 ਮਹੀਨਿਆਂ ਦੇ ਘੱਟੋ ਘੱਟ ਜਿਹੜੇ 39 ਦਿਨ ਆ ਉਹ ਤੁਹਾਡਾ ਜਿਹੜਾ ਹੈ ਲੀਗਲੀ ਕਾਨੂੰਨੀ ਤੌਰ ਤੇ ਤੁਸੀਂ ਜਿਹੜਾ ਕੰਮ ਹੈਗਾ ਉਹ ਕੀਤਾ ਹੋਣਾ ਚਾਹੀਦਾ, ਤੁਹਾਡਾ ਜਿਹੜਾ ਟੈਕਸ ਹੈਗਾ ਗੌਰਮੈਂਟ ਨੂੰ ਜਾਣਾ ਚਾਹੀਦਾ ਹੈਗਾ। ਤੇ ਜਦੋਂ ਤੁਸੀਂ ਅਗਲੇ ਜਿਹੜੇ ਪੇਪਰ ਨਿਊ ਕਰਨੇ ਆਪਣੀ ਜਿਹੜੀ ਸਜੋਰ ਨੂੰ ਆ ਗਏ ਜਾਂ PR ਕਹਿ ਸਕਦੇ ਉਹਨੂੰ ਜੋ ਕਨਵਰਟ ਕਰਨਾ ਹੈਗਾ ਤੁਸੀਂ ਨਵੇਂ ਪੇਪਰਾਂ ਦੇ ਵਿੱਚ, ਜਿਹੜੀ ਇੱਥੇ ਪਰਮਾਨੈਂਟ ਤੁਹਾਨੂੰ ਜਿਹੜੀ ਇਟਲੀ ਦੀ PR ਮਿਲ ਜਾਣੀ ਹੈਗੀ, ਉਹ ਤੋਂ ਬਾਅਦ 'ਚੋਂ ਉਹ ਟੈਕਸ ਦੇ ਜਿਹੜੇ ਪੇਪਰ ਹੈਗੇ ਉਹ ਤੁਹਾਨੂੰ ਬਾਅਦ ਵਿੱਚ ਉੱਥੇ ਲੋਡ ਪੈਣੀ ਹੈ ਜੇ ਤੁਸੀਂ ਇਟਲੀ ਦੀ ਜਿਹੜੀ ਪੱਕੀ PR ਲੈਣੀ ਹੈਗੀ। ਮੈਨੂੰ 3 ਮਹੀਨੇ ਦਾ ਕੰਟਰੈਕਟ ਚਾਹੀਦਾ ਆ ਤੇ ਹਰ ਮਹੀਨੇ ਦੇ ਵਿੱਚ ਘੱਟੋ ਘੱਟ ਮੈਨੂੰ ਜਿਹੜੇ ਹੈਗੇ 13 ਦਿਨ ਜਿਹੜੇ ਕੰਮ ਦੇ ਚਾਹੀਦੇ ਆ, ਤੇ 13 ਦਿਨਾਂ ਦਾ ਮੇਰਾ ਟੈਕਸ ਤਰਿਆ ਹੋਣਾ ਚਾਹੀਦਾ ਗੌਰਮੈਂਟ ਨੂੰ। ਤੇ ਇਹ ਜਿਹੜਾ ਆ ਤੁਹਾਡਾ ਅਗਲੇ ਜਿਹੜੇ ਪੇਪਰ ਲੈਣ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਮਦਦ ਕਰੇਗਾ, ਕਿਉਂਕਿ ਇਹ ਪੇਪਰ ਤੁਹਾਨੂੰ ਰਸੀਦਾਂ ਜਿਹੜੀਆਂ ਟੈਕਸ ਦੀਆਂ ਚਾਹੀਦੀਆਂ ਨੇ ਜੇ ਤੁਹਾਨੂੰ ਜਿਹੜੀ ਹੈਗੀ ਇਟਲੀ ਦੀ ਪੇਪਰ ਤੁਸੀਂ ਕਨਵਰਟ ਕਰਨੇ 9 ਮਹੀਨੇ ਵਾਲੇ ਪੇਪਰਾਂ ਤੋਂ ਪਰਮਾਨੈਂਟ ਪੇਪਰਾਂ ਦੇ ਵਿੱਚ। ਉਹ ਤਰੀਕਾ ਹੁੰਦਾ ਹੈ ਤੁਸੀਂ ਤਾਂ ਪੱਕੇ ਹੋ ਸਕਦੇ ਹੋਗੇ, ਤੇ ਦੂਜਾ ਤਰੀਕਾ ਇਹ ਹੁੰਦਾ ਹੈ ਕਿ ਜੀ ਡੋਮੈਸਟਿਕ ਦਾ ਕੰਮ ਤੁਹਾਨੂੰ ਲੱਭ ਜੇ ਕਿਤੇ ਕਿਸੇ ਦੇ ਘਰ ਦੇ ਵਿੱਚ, ਜਿੱਦਾਂ ਅਸੀਂ ਕੰਮ ਕਹਿ ਸਕਦੇ ਹਾਂ, ਜੇ ਤੁਹਾਨੂੰ ਕਿਸੇ ਦੇ ਘਰ ਦੇ ਵਿੱਚ ਕੰਮ ਲੱਭ ਜਾਵੇ, ਤੁਹਾਨੂੰ ਕੰਟਰੈਕਟ ਮਿਲ ਜਾਵੇ ਜਾਂ ਕਿਸੇ ਫੈਕਟਰੀ ਵਿੱਚ ਤੁਹਾਨੂੰ ਕੰਮ ਲੱਭ ਜਾਵੇ, ਕੋਈ ਫੈਕਟਰੀ ਤੁਹਾਨੂੰ ਇਹ ਕਹਿ ਦੇਵੇ ਤੁਹਾਨੂੰ ਕੰਟਰੈਕਟ ਲਾ ਦੇ ਆਪਣਾ ਪੇਪਰ, ਤੇ ਤੁਹਾਡੀ ਜਿਹੜੀ ਸਜੋਰਨ ਹੋਈ ਜਿਹਨੂੰ ਤੁਸੀਂ PR ਵੀ ਕਹਿ ਦਿੰਦੇ ਆ ਇੰਡੀਆ ਦੇ ਵਿੱਚ, ਪਰਮੇਸ਼ਰ ਦੀ ਸਜੋਰਨ ਹੋਈ ਇੱਥੇ ਕਹਿੰਦੇ ਇਟਲੀ ਵਿੱਚ, ਤੇ ਜੇ ਤੁਹਾਨੂੰ ਕੋਈ ਫੈਕਟਰੀ ਉਹ ਦਵਾ ਦੇ ਜਾਂ ਤੁਹਾਨੂੰ ਡੋਮੈਸਟਿਕ ਦਾ ਕੰਟਰੈਕਟ ਮਿਲ ਜੇ ਤਾਂ ਤੁਹਾਨੂੰ ਕੋਈ ਹੋਰ ਮਾਲਕ ਵੀ ਕੋਈ ਕੰਮ ਦੇ ਦੇਵੇ, ਜਿੱਦਾਂ ਕਿਉਂਕਿ ਹਰ ਇੱਕ ਜ਼ਿਲ੍ਹੇ ਦਾ ਅਲੱਗ ਅਲੱਗ ਕੋਟਾ ਹੁੰਦਾ ਹੈਗਾ। ਜਿੱਦਾਂ ਮੰਨ ਲਓ ਹੁਣ ਤਰਵੀਜ਼ੋ ਦੇ ਵਿੱਚ ਮੰਨ ਲਓ 50 ਬੰਦਿਆਂ ਦਾ ਕੋਟਾ ਆਇਆ, ਜਦੋਂ ਇਮੀਗ੍ਰੇਸ਼ਨ ਖੋਲਦੀ ਹੈਗੀ 9 ਮਹੀਨੇ ਵਾਲੀ, ਤੇ ਉਹ ਨਾਲ ਦੇ ਨਾਲ ਜਿੱਦਾਂ ਜਿਹੜਾ ਹੈਗਾ ਕੋਟਾ ਜਿਹੜਾ ਦੱਸ ਦਿੰਦੇ ਹੈਗੇ ਵੀ ਇੰਨੇ ਬੰਦਿਆਂ ਦਾ ਅਸੀਂ ਕੋਟਾ ਜਿਹੜਾ ਵਾ ਇਸ ਡਿਸਟ੍ਰਿਕਟ ਦੇ ਵਿੱਚ ਅਸੀਂ ਇੰਨੇ ਬੰਦੇ ਪੱਕੇ ਕਰਨੇ ਆ। ਜੇ ਪੂਰ ਦਿਨ ਉਹਨੇ ਡਿਸਟ੍ਰਿਕਟ ਮੰਨ ਲਓ 20 ਬੰਦੇ ਹੈਗੇ, ਜੇ ਸਾਊਥ ਵਿੱਚ ਚਲ ਜਾਈਏ ਅਸੀਂ ਉੱਥੇ ਰਿਜੋ ਕਲਾਵਰੀਏ 'ਚ 300 ਬੰਦਾ ਜਾਂ ਨਾਪੋਲੀ 'ਚ 400 ਬੰਦਾ, ਹਰ ਇੱਕ ਡਿਸਟ੍ਰਿਕਟ ਦਾ ਜਿਹੜਾ ਅਲੱਗ ਅਲੱਗ ਕੋਟਾ ਸਰਕਾਰ ਨੇ ਦਿੱਤਾ ਹੁੰਦਾ ਹੈਗਾ। ਉਹ ਜਿਹੜਾ ਤੁਹਾਨੂੰ ਹੈਗਾ ਪਰਫਾਤੂਰਾ ਦਫ਼ਤਰ ਹੈਗਾ ਜਿਹੜਾ ਹੈਗਾ ਸਾਰੀ ਇਮੀਗ੍ਰੇਸ਼ਨ ਨੂੰ ਜਿਹੜਾ ਹੈਗਾ ਕਰਦਾ ਹੈਗਾ ਕੰਮ ਕਰਦਾ, ਇਮੀਗ੍ਰੇਸ਼ਨ ਦਾ ਦਫ਼ਤਰ ਜਿਹੜਾ ਹੈਗਾ ਉਹਨੂੰ ਕਹਿੰਦੇ ਹੈਗੇ ਪਰਫਾਤੂਰਾ, ਜਿੱਥੋਂ ਤੁਹਾਨੂੰ ਨੂਲੇ ਹਾਊਸ ਤੇ ਵਗੈਰਾ ਤੁਹਾਡੇ ਸਾਰਾ ਕੁਛ ਬਣਦੇ ਹੈਗੇ, ਉਸ ਦਫ਼ਤਰ ਦੇ ਵਿੱਚ ਤੁਹਾਨੂੰ ਜਿਹੜਾ ਸਾਰਾ ਕੁਛ ਮਿਲ ਸਕਦਾ ਹੈ। ਜੇ ਤੁਹਾਨੂੰ ਡੋਮੈਸਟਿਕ ਦਾ ਕੰਮ ਮਿਲ ਜੇ ਜਾਂ ਤੁਹਾਨੂੰ ਕੋਈ ਹੋਰ ਮਾਲਕ ਤੁਹਾਨੂੰ ਕੰਟਰੈਕਟ ਦੇ ਦੇਵੇ ਜਾਂ ਤੁਹਾਨੂੰ ਕਿਸੇ ਫੈਕਟਰੀ ਵਿੱਚ ਵੀ ਕੰਮ ਮਿਲ ਜਾਵੇ ਤੇ ਉੱਥੋਂ ਵੀ ਤੁਹਾਨੂੰ ਕੋਈ ਕੰਟਰੈਕਟ ਮਿਲ ਜਾਵੇ, ਮਤਲਬ ਕਿ ਤੁਹਾਨੂੰ ਸਜੋਰ ਨੂੰ ਲੈਣ ਵਾਸਤੇ ਜਿਹੜਾ ਕੰਟਰੈਕਟ ਚਾਹੀਦਾ ਵੀ ਇਸ ਬੰਦੇ ਕੋਲ ਕੰਮ ਹੈਗਾ ਆ, ਤੇ ਜੇ ਤਾਂ ਕੋਟਾ ਬਚਦਾ ਹੈਗਾ ਉਸ ਜ਼ਿਲ੍ਹੇ ਦੇ ਵਿੱਚ ਜਿੱਥੇ ਤੁਸੀਂ ਹੈਗੇ ਹੋਗੇ, ਤੇ ਤੁਹਾਨੂੰ ਜਿਹੜੇ ਹੈਗੇ ਤੁਸੀਂ ਰੈਗੂਲਰ ਹੋ ਜਾਂਦੇ ਹੋਗੇ ਇੱਥੇ ਇਟਲੀ ਦੇ ਵਿੱਚ। ਤੇ ਇਹ ਹੁੰਦਾ ਹੈ ਜੀ ਜਿੱਦਾਂ ਤੁਹਾਡੀ 9 ਮਹੀਨੇ ਵਾਲੀ ਸਜੋਰ ਨੂੰ ਜਿਹੜੀ ਹੈਗੀ ਉਹਨੂੰ ਕਨਵਰਟ ਕਰਨਾ ਹੁੰਦਾ ਪੱਕਿਆਂ ਪੇਪਰਾਂ ਦੇ ਵਿੱਚ, ਤੇ ਜਿੱਦਾਂ ਇਸ ਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਜੀ ਕਨਵਰਸਿਓਨੇ, ਤੇ ਕਨਵਰਸਿਓਨ ਦਾ ਕੋਟਾ ਜਿਹੜਾ ਤੁਹਾਨੂੰ ਪਰਫਾਤੂਰੇ ਦਫ਼ਤਰ ਦੇ ਵਿੱਚੋਂ ਪਤਾ ਲੱਗ ਸਕਦਾ ਹੈਗਾ। ਤਾਂ ਮੈਂ ਵੀਰ ਜੀ ਉਹਨਾਂ ਦੇ ਘਰ ਆਇਆ ਸੀਗਾ ਅੱਜ, ਜਿੱਦਾਂ ਭਾਜੀ ਹੋਣੀ ਦਾ ਸਾਡਾ ਬੜਾ ਪ੍ਰੇਮ ਹੈਗਾ, ਅਸੀਂ ਭਰਾਵਾਂ ਵਾਂਗੂ ਰਹੀਦਾ ਹੈਗਾ ਇੱਥੇ, ਤੇ ਅਸੀਂ ਭਾਜੀ ਹੋਣਾਂ ਦੇ ਘਰ ਆਏ ਸੀਗੇ ਅੱਜ, ਤੇ ਮੈਂ ਸੋਚਿਆ ਵੀ ਮੈਂ ਭਾਜੀ ਹੋਣਾਂ ਦੀ ਤੁਹਾਡੇ ਨਾਲ ਅੱਜ ਵੀਡੀਓ ਦੇ ਵਿੱਚ ਗੱਲ ਕਰਵਾਉਂਦਾ ਹੈਗਾ, ਤੇ ਜਿਹੜੀ ਵੀਡੀਓ ਹੈਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਇਸ ਕਰਕੇ ਵੀ ਜੇ ਭਾਜੀ ਹੋਣੀ ਇਟਲੀ ਵਿੱਚ ਆ ਕੇ ਪੱਕੇ ਹੋ ਸਕਦੇ ਤੇ ਜਿਹੜੇ ਤਰੀਕੇ ਦੇ ਨਾਲ ਇਹ ਪੱਕੇ ਹੋਏ ਹੈਗੇ ਤੇ ਉਸ ਤਰੀਕੇ ਦੇ ਨਾਲ ਤੁਸੀਂ ਵੀ ਪੱਕੇ ਹੋ ਸਕਦੇ ਹੋਗੇ, ਤੇ ਇਸ ਕਰਕੇ ਮੈਂ ਭਾਜੀ ਹੋਣਾਂ ਨਾਲ ਤੁਹਾਡੀ ਗੱਲ ਕਰਾ ਰਿਹਾ ਸੀਗਾ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।